की अहमियत है और इसकी प्राप्तियां की रही ने पहले वीरबल दिवस दी। साढ़े नाल जुड़ चुके ने प्रोफेसर सचान सिंह खाला जी, पंथक चिंतक ने सानू दसणगे ये सारी विचार चर्चा। भाई साहब तुहाडा हार्दिक स्वागत जी। वाहिगुरु जी का खालसा, वाहिगुरु जी की फतेह। वाहेगुरु गुरप्रीत जी सिंह की जी, फतह। की लगता भाई साहब किस तरह दियां ये जिहड़ा मनाया गया दिहाड़ा किस तरह का लबो लबाव रहा, किस तरह दियां सरगर्मियां रहियां इस दौरान? गुरप्रीत सिंह जी, गल इस तरह है कि सानू सारे नू पता है, पंथ नू भी पता है, सारे लोगों नू कि जी 70-75 सालों तो जदों जी से साडा देश आजाद होया, जी साडे जिहड़े साहिबान दे खास करके छोटे साहिबजादों की जिहड़ी शहीदी है, बहुत वड्डी लासानी शहीदी, जी इहनूं रोशनी च लियाउणा बड़ा जरूरी सी, क्योंकि ये साडी संस्कृति का वडमुला साडा विरसा है। जी भावें कुछ लोग गुरु छोटे साहिबजादों की शहीदी नूं करुणामयी कोशिश करते हैं कि करोना के दिन ने, पर मैं जी समझदा ये करोना के दिन नहीं, सगों साडे वास्ते विराग के दिन ने। जिवें गुरु साहब ने भी गुरबाणी दे विच फरमान आ, बिरहा बिरहा आखिए बिरहा तों सुल्तान। सो जी इहनूं आपां बिरहा पक्खों लैणा चाहीदा है, ना कि करोना पक्खों, क्योंकि जी इह सानूं उहनां दी शहीदी जी शहादत आ साडे लई प्रेरणा स्रोत आ। जी इस करके इहनूं असीं चढ़दी कला दे पक्खों लैणा चाहीदा। और कल दे दिहाड़े कल जो समागम होया दिल्ली दे विच, बहुत वधिया शानदार समागम होया, बहुत वड्डा उपराला प्रधानमंत्री जी ने ये कीता, क्योंकि अज जी तक किसी तरह भी साडी जिहड़ी है ना राष्ट्रीय पद्धर दे उत्ते इहो जी श्रद्धांजलि जिहड़ी है छोटे साहिबजादियां नूं नहीं सी दित्ती गई। जी मैं धन्नवादी हाँ कौम की तरफों भी कि उन्होंने इस तो वड्डा उपराला करके साडे सिख गुरु साहिबान, छोटे साहिबजादे और सिख योधिया की गल जी है वो घर घर पहुंचाने की जी है उन्होंने उपराला किया, वधिया उपराला। असी उहदी तारीफ करते हाँ, शलाघा करते हाँ और वधाई के पात्र ने। जी उते ही जिवें साडे जिन्हें भी अंबेसियां ने, 122 के करीब अंबेसियां दे विच ये उहनूं लाइव दिखाया भी गया और उत्ते जी भी प्रोग्राम जिहड़े वो कीते गए ने। साडे हिंदुस्तान दे विच करीब 15 लाख जिहड़े है ना उह स्कूल ने, जी ते घट्टो घट 20 करोड़ तो वध जिहड़े विद्यार्थी पढ़ते ने, और 70 लाख के करीब साडे अध्यापक ने जिहड़े कार्यशील ने। जी सारे इकट्ठे हो के एक मन एक चित हो के गुरु साहिबां ते छोटे साहिबजादियां दी जिहड़ी कीर्ति है ना, कीर्तिमान उहनां स्थापित कीता, जी उहनां जी नूं बच्चियां दे विच संचार करन दी पूरी कल भी कोशिश कीती, और आउंदे दिनां दे विच भी ये लगातार एवें चलदा रहूगा। और स्कूलां कालजां दे विच इस मसले इस मामले नूं लैके, इस मुद्दे नूं लैके जिहड़े शहीदियां नूं प्रणाम करन वास्ते सेमिनार जी जिहड़े वो करवाए जाने आ, करवाए जा रहे आ। ये इस जी करके मैं समझदा हां कि जे कोई चंगा काम करे ना उहदी सिफत सलाह होनी चाहीदी है, ना कि उहदी नुक्ताचीनी या उहनूं किसे तरह विवाद दे विच पा देना जी चाहीदा। मैं थोड़ा जिहा गल करनी चाहांगा कि कुछ कि दिन पहलां साडे श्रोमणी कमेटी वालों या श्रोमणी अकाली दल वालों इस तरह की कोई नुक्ताचीनी जी कीती गई है, वो मैं समझदा कि चंगी गल नहीं, माड़ी गल है, मंदभागी है वो सारी गलबात ही। सगो सानू चाहीदा है कि प्रधानमंत्री ने जिवें साडी गल जिहड़ी है विश्व दे विच रखी है, उस गल नू लैके असीं प्रधानमंत्री दे आप खुद उहनां दी तारीफ करिए, ना कि उहनां दी कार्ज जिहड़े चंगे काम ने उहनां दी नुक्ताचीनी करनी करिए। वेखो मैं इत्थे इतिहासक पक्ष तों वी मैं गल कहनी चाहांगा, जी गुरु गोबिंद सिंह जी दे नाल औरंगजेब दे लख मतभेद होना, जी विरोधता होए, पर सानू पता है कि गुरु साहब ने अपने जफरनामे दे विच औरंगजेब दे चंगे कम्मां दी वी तारीफ कीती आ। सानू गुरु साहिबानां तों इह प्रेरणा लैण दी लोड़ आ। जे श्रोमणी कमेटी, श्रोमणी अकाली दल, मैं समझदा कि उहनां नूं इस पासे जरूर ध्यान देण दी लोड़ आ। और जिहड़ा कम्म कल सरकारी पद्धर दे होया, मेरे ख्याल च ना अज तो पहला दियां सरकारां ते ना ही श्रोमणी कमेटी जिस कोल इह जिम्मेवारी है कि गुरु साहब दे आदर्शां नूं, उहनां दे जिहड़े आदर्शां नूं घर घर पहुंचाउण दी जिम्मेवारी, वो अपनी जिम्मेवारी निभाउण दे विच काफी हद तक नाकाम रहे ने।
ਜੇ ਪੰਜਾਬ ਦੀ ਹੀ ਜੀ ਗੱਲ ਕਰੀਏ, ਪੰਜਾਬ ਦੇ ਵਿੱਚ ਵੇਖੋ ਕਿਵੇਂ ਧਰਮ ਪਰਿਵਰਤਨ ਜਿਹੜੇ ਆ ਉਹ ਬੜੀ ਜ਼ੋਰ ਸ਼ੋਰ ਨਾਲ ਹੋ ਰਹੇ ਨੇ, ਉਹਨਾਂ ਤੋਂ ਆਪਾਂ ਅੱਜ ਤੱਕ ਰੋਕ ਪਾਉਣ ਦੇ ਵਿੱਚ ਸਫਲਤਾ ਜਿਹੜੀ ਸਾਨੂੰ ਹਾਸਲ ਨਹੀਂ ਹੋਈ। ਮੈਂ ਸਮਝਦਾ ਕਿ ਸ਼੍ਰੋਮਣੀ ਕਮੇਟੀ ਨੂੰ ਇਹਨਾਂ ਕੰਮਾਂ ਵੱਲ ਵੀ ਜ਼ਰੂਰ ਧਿਆਨ ਦੇਣ ਦੀ ਲੋੜ ਆ। ਜੀ ਗੱਲ ਆਪਾਂ ਕਰਦੇ ਹਾਂ ਜੀ, ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਗੱਲ ਹੁੰਦੀ ਆ, ਆਮ ਤੌਰ ਤੇ ਅਸੀਂ ਇਹ ਗੱਲ ਕਹਿੰਦੇ ਵੀ ਇਹ ਸਿੱਖਾਂ ਵਾਸਤੇ ਮਾਣ ਵਾਲੀ ਗੱਲ ਹੈ ਕਿ ਜਿਹੜਾ ਉਹਨਾਂ ਦੀ ਸ਼ਹੀਦੀਆਂ ਦਾ ਜ਼ਿਕਰ ਹੈ ਜਿਹੜਾ ਇਸ ਪੱਧਰ ਤੇ ਲੈ ਕੇ ਗਿਆ ਕਿ ਪੂਰਾ ਜਿਹੜਾ ਬਾਕੀ ਹਿੰਦੁਸਤਾਨ ਦੇ ਸਮੁੱਚੇ ਜਿਹੜੇ ਵਰਗ ਨੇ, ਸਮੁੱਚੇ ਆਜ਼ਾਦਾਂ ਦੇ ਜਿਹੜੇ ਲੋਕ ਨੇ, ਕਿ ਉਹਨਾਂ ਵਾਸਤੇ ਵੀ ਇਹ ਕੋਈ ਅਹਿਮੀਅਤ ਰੱਖਦਾ? ਜੇ ਅਹਿਮੀਅਤ ਰੱਖਦਾ ਕੀ ਉਹ ਬਰਾਬਰ ਦੀ ਅਹਿਮੀਅਤ ਆ, ਜਾਂ ਕੀ ਜਿਸ ਤਰ੍ਹਾਂ ਦਾ ਵਤੀਰਾ ਅਕਸਰ ਸਾਹਮਣੇ ਆ ਜਾਂਦਾ ਸਾਡਾ ਕਿ ਲਓ ਜੀ ਇਹਨੂੰ ਪੰਜਾਬੀ ਤੱਕ ਆਪਾਂ ਸੀਮਿਤ ਕਰ ਲੈਂਦੇ ਕਿ ਪੰਜਾਬੀ ਦੇ ਸ਼ਬਦ ਨਹੀਂ ਹੈ, ਜਾਂ ਆ ਸ਼ਬਦ ਇਸ ਤਰ੍ਹਾਂ ਨਹੀਂ ਹੈ, ਜਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਜਿੱਦਾਂ ਦਾ ਵਤੀਰਾ ਜਿਹੜਾ ਤੁਹਾਡੇ ਸਾਹਮਣੇ ਆਇਆ ਸ਼੍ਰੋਮਣੀ ਕਮੇਟੀ ਦਾ, ਕੀ ਲੱਗਦਾ ਕਿ ਜਿਹੜਾ ਇਹ ਵਤੀਰਾ ਆ ਬਿਲਕੁਲ ਇਹ ਸਪੋਰਟਿਵ ਆ? ਗੁਰਪ੍ਰੀਤ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਸਾਰਾ ਸਾਡਾ ਸਿੱਖ ਪੰਥ ਦੀ ਸਿਰਜਣਾ ਜਿਹੜੀ ਹੋਈ ਹੈ ਨਾ ਜੀ, ਜੀ ਇਹ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਦੇ ਵਾਸੀਆਂ ਨੂੰ ਜ਼ੁਲਮ ਤੋਂ ਬਚਾਉਣ ਵਾਸਤੇ ਇਹਦੀ ਸਥਾਪਨਾ ਹੋਈ ਆ। ਜੇ ਆਪਾਂ ਕਹਿ ਦਈਏ ਨਾ ਕਿ ਹਿੰਦੁਸਤਾਨ ਦੇ ਕਲਚਰ ਨੂੰ ਜਾਂ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ ਆਪਾਂ ਸਿੱਖਾਂ ਨਾਲੋਂ ਜਾਂ ਸਿੱਖੀ ਨਾਲੋਂ ਵੱਖ ਕਰ ਦਈਏ, ਇਹ ਸੰਭਵ ਨਹੀਂ ਹੈ। ਗੁਰੂ ਨਾਨਕ ਸਾਹਿਬ ਵੇਖੋ, ਇਹ ਲੜਾਈ ਅਸਲ ਦੇ ਵਿੱਚ ਭਾਵੇਂ ਬੇਸ਼ੱਕ ਅਹਿਮਦਾਬਾਦ ਦੇ ਵਿੱਚ ਗੁਰੂ ਸਾਹਿਬ ਵੱਲੋਂ ਬਾਬਰ ਨੂੰ ਜਾਬਰ ਕਹਿਣ ਨਾਲ ਗੱਲ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਸੀ, ਪਰ ਇਸ ਤੋਂ ਵੀ ਪਹਿਲਾਂ ਤੁਹਾਨੂੰ ਪਤਾ ਹੈ ਕਿ ਬਾਬਾ ਫਰੀਦ ਜੀ ਨੇ ਵੀ ਇਸ ਬਾਰੇ ਧਿਆਨ ਦਵਾਇਆ ਸਾਨੂੰ, ਕਬੀਰ ਜੀ ਨੇ, ਭਗਤ ਕਬੀਰ ਜੀ ਨੇ, ਕਿ ਜਿਵੇਂ ਵੀ ਹੋਵੇ ਸਾਨੂੰ ਹਿੰਦੁਸਤਾਨ ਦੇ ਵਾਸੀਆਂ ਨੂੰ ਗੁਲਾਮੀ ਤੋਂ ਆਜ਼ਾਦ ਕਰਾਉਣ ਵਾਸਤੇ ਸਾਨੂੰ ਲੜਨਾ ਪੈਣਾ ਹੈ। ਉਹ ਲੜੇ ਵੀ, ਤੋ ਮੈਂ ਸਮਝਦਾ ਹਾਂ ਕਿ ਜੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ ਆ, ਅਲੌਕਿਕ ਸ਼ਹਾਦਤ ਪਾਈ ਆ, ਉਹ ਮਕਤਲ ਦੇ ਵਿੱਚ ਖੁਦ ਚੱਲ ਕੇ ਗਏ ਨੇ, ਉਵੇਂ ਹੀ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਚੱਲ ਕੇ ਗਏ ਨੇ। ਜੀ ਆਪਾਂ ਨੂੰ ਪਤਾ ਗੁਰੂ ਤੇਗ ਬਹਾਦਰ ਜੀ, ਭਾਵੇਂ ਬੇਸ਼ੱਕ ਆਪਾਂ ਕੁਛ ਵੀ ਉਹਨਾਂ ਨੂੰ ਕਹਿ ਦਈਏ ਜੀ ਇਹ ਜੀ ਧਾਰਮਿਕ ਆਜ਼ਾਦੀ ਵਾਸਤੇ ਉਹ, ਪਰ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੱਲ ਕਹੀ ਹੈ ਨਾ ਕਿ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਸੋ ਤਿਲਕ ਜੰਜੂ ਦੀ ਰਾਖੀ ਵਾਸਤੇ ਗੁਰੂ ਤੇਗ ਬਹਾਦਰ ਜੀ ਖੁਦ ਆਪਣੀ ਸੀਸ ਭੇਟਾ ਕਰਨ ਗਏ ਨੇ, ਔਰ ਮਕਤਲ ਦੇ ਵਿੱਚ ਆਪ ਖੁਦ ਜਾਣਾ ਇਹ ਕੋਈ ਛੋਟੀ ਜਿਹੀ ਗੱਲ ਨਹੀਂ, ਜਿਹਦੇ ਕਰਕੇ ਇਹ ਸ਼ਹਾਦਤਾਂ ਜਿਹੜੀਆਂ ਲਾਸਾਂ ਨਹੀਂ ਹੁੰਦੀਆਂ ਨੇ। ਵੇਖੋ ਲੜਾਈ ਝਗੜੇ ਔਰ ਜੰਗਾਂ ਯੁੱਧਾਂ ਦੇ ਵਿੱਚ ਮੌਤਾਂ ਹੋ ਜਾਣੀਆਂ, ਸ਼ਹੀਦੀਆਂ ਪ੍ਰਾਪਤ ਕਰ ਲੈਣੀਆਂ, ਇਹ ਆਮ ਜੀ ਵਰਤਾਰੇ ਦੇ ਵਿੱਚ ਆਉਂਦਾ, ਪਰ ਜਦੋਂ ਖੁਦ ਬੰਦਾ ਉਹ ਕਤਲਗਾਹ ਦੇ ਵਿੱਚ ਜਾਂਦਾ ਹੈ, ਉਹ ਲਾਸਾਨੀ ਜਿਹੜੀ ਆ ਕੁਰਬਾਨੀ ਆ, ਉਹਨਾਂ ਲਾਸਾਨੀ ਕੁਰਬਾਨੀਆਂ ਨੂੰ ਯਾਦ ਕੀਤਾ ਜਾਣਾ, ਔਰ ਇਹ ਸਾਰਾ ਕੁਝ ਹਿੰਦੁਸਤਾਨ ਦੇ ਕਲਚਰ ਨੂੰ ਜਾਂ ਹਿੰਦੁਸਤਾਨ ਦੇ ਜਿਹੜੇ ਵਾਸੀਆਂ ਨੂੰ ਹੱਕ ਦਿਵਾਉਣ ਵਾਸਤੇ, ਧਾਰਮਿਕ ਅਧਿਕਾਰ ਦਿਵਾਉਣ ਵਾਸਤੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਕੀਤੀਆਂ, ਔਰ ਉਵੇਂ ਹੀ ਛੋਟੇ ਸਾਹਿਬਜ਼ਾਦਿਆਂ ਨੇ ਉਹਨਾਂ ਜਿਹੜੇ ਕਹਿੰਦੇ ਨਾ ਕਿ ਧਰਮ ਹੈ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ, ਉਹਨਾਂ ਦੇ ਜੀ ਮਨ ਦੇ ਵਿੱਚ ਇਹ ਗੱਲਾਂ ਘਰ ਘਰ ਚੁੱਕੀਆਂ ਸਨ, ਜਿਨ੍ਹਾਂ ਨੂੰ ਫੋਲੋ ਕਰਕੇ ਛੋਟੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਦੀ ਉਮਰ 7 ਸਾਲ ਦੇ 9 ਸਾਲ ਦੀ ਉਮਰ ਦੇ ਛੋਟੇ ਸਾਹਿਬਜ਼ਾਦੇ ਨੇ ਆਪਣੀਆਂ ਜਿਹੜੇ ਆਪ ਨੂੰ ਕੁਰਬਾਨੀ ਜਿਹੜੀ ਆ ਉਹ ਕੁਰਬਾਨ ਹੋਏ, ਬੇਸ਼ੱਕ ਉਹਨਾਂ ਕੋਲ ਮੌਕੇ ਵੀ ਬਹੁਤ ਸਨ, ਜੇ ਚਾਹੁੰਦੇ ਤਾਂ ਉਹ ਮੌਕੇ ਦਾ ਫਾਇਦਾ ਉਠਾ ਕੇ ਧਰਮ ਪਰਿਵਰਤਨ ਕਰਕੇ ਜਾਂ ਕਿਸੇ ਹੋਰ ਤਰ੍ਹਾਂ ਵੀ ਬਚ ਸਕਦੇ ਸਨ, ਪਰ ਇਹ ਸਾਰੇ ਜਿਹੜੇ ਵਰਤਾਰੇ ਸਿੱਖੀ ਦੇ ਵਿੱਚ ਤੁਹਾਨੂੰ ਪਤਾ ਬਿਲਕੁਲ ਹੀ ਅਲਾਓ ਨਹੀਂ ਹੁੰਦਾ। ਸਿੱਖੀ ਦੇ ਵਿੱਚ ਜਿਵੇਂ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਕੀਤੀਆਂ, ਛੋਟੇ ਸਾਹਿਬਜ਼ਾਦੇ ਕੁਰਬਾਨੀ ਦੇ ਕੇ ਸਿੱਖੀ ਦੀ ਲਾਜ ਰੱਖੀ, ਉਹਨਾਂ ਨੇ ਦ੍ਰਿੜਤਾ ਦਾ ਜਿਹੜਾ ਵਾ ਉਹ ਪ੍ਰਮਾਣ ਦਿੱਤਾ, ਇਹੀ ਪ੍ਰਮਾਣ ਜਿਹੜਾ ਵਾ ਘਰ ਘਰ ਪਹੁੰਚਣਾ ਚਾਹੀਦਾ ਸੀ, ਉਸ ਵਾਸਤੇ ਹੀ ਇਹ ਛੋਟੇ ਸਾਹਿਬਜ਼ਾਦੇ ਨੇ ਸ਼ਹੀਦੀ ਨੂੰ ਸਮਰਪਿਤ ਵੀਰ ਬਾਲ ਦਿਵਸ ਜਿਹੜਾ ਉਹ ਮਨਾਇਆ ਗਿਆ। ਬਾਕੀ ਰਹੀ ਗੱਲ ਜਿਹੜੀ ਵਿਵਾਦਿਤ ਗੱਲਾਂ ਜਿਹੜੀਆਂ ਕਰਦੇ ਨੇ ਸਾਡੇ ਕੁਝ ਵੀਰਾਂ ਵੱਲੋਂ ਕਿ ਨਹੀਂ ਜੀ ਇਹਨਾਂ ਦਾ ਨਾਮਕਰਨ ਗਲਤ ਆ, ਚੇਂਜ ਕਰੋ ਜੀ, ਸਗੋਂ ਇਹੋ ਜਿਹੀ ਸ਼ਬਦਾਵਲੀ ਉਹ ਵਰਤੀ ਕਿ ਜਿਹੜੀ ਉਹਨਾਂ ਨੂੰ ਸ਼ਬਦਾਵਲੀ ਜਿਹੜੀ ਉਹ ਨਹੀਂ ਵਰਤਣੀ ਚਾਹੀਦੀ ਸੀ। ਬੇਸ਼ੱਕ ਚਲੋ ਤੁਸੀਂ ਕਹਿੰਦੇ ਹੋ ਕਿ ਕੱਲ ਵਾਲੇ ਪ੍ਰੋਗਰਾਮਾਂ ਦਾ ਵੀ ਸਾਡਾ ਕੋਈ ਸੰਬੰਧ ਨਹੀਂ, ਭਾਈ ਤੁਹਾਡਾ ਕੋਈ ਸੰਬੰਧ ਨਹੀਂ ਵੀ ਹੋ ਸਕਦਾ, ਕਿਉਂਕਿ ਤੁਸੀਂ ਹੁਣ ਸਿੱਖੀ ਤੋਂ ਆਪਣੇ ਆਪ ਨੂੰ ਦੂਰ ਕਰਨ ਦੀਆਂ ਕੋਸ਼ਿਸ਼ ਕਰ ਰਹੇ ਹੋ ਸਿੱਖਾਂ ਨੂੰ ਵੀ, ਸਗੋਂ
ਸਗੋਂ ਜਿੱਥੇ ਤਾਰੀਫ ਕਰਨ ਦੀ ਲੋੜ ਸੀ ਉੱਥੇ ਤਾਰੀਫ ਨਹੀਂ ਕਰ ਰਹੇ, ਸਗੋਂ ਨੁਕਤਾਚੀਨੀ ਕਰ ਰਹੇ ਹੋ। ਜੇਕਰ ਤੁਹਾਨੂੰ ਵੀਰ ਬਾਲ ਦਿਵਸ ਤੌਰ ਤੇ ਵੀਰ ਬਾਲ ਦੇ ਉੱਤੇ ਕੁਝ ਇਤਰਾਜ਼ ਹੈ ਉਠਾਉਂਦੇ ਨੇ, ਤੋ ਮੈਂ ਭਾਜੀ ਇੱਥੇ ਗੱਲ ਕਹਿ ਦੇਣੀ ਚਾਹਾਂਗਾ ਕਿ ਇਹ ਕੀ ਹੈ ਜੀ, ਇਹ ਬਾਲ ਨਹੀਂ ਸਗੋਂ ਸਾਡੇ ਲਈ ਇਹ ਬਾਬੇ ਨੇ। ਠੀਕ ਹੈ ਬਾਬੇ ਨੇ, ਕੋਈ ਸ਼ੱਕ ਨਹੀਂ, ਪਰ ਸਾਹਿਬਜ਼ਾਦੇ ਸ਼ਹੀਦ ਸ਼ਹਾਦਤ ਦਿਵਸ ਇਹ ਸਾਰੇ ਲਫ਼ਜ਼ ਵੀ ਉਰਦੂ ਫਾਰਸੀ ਤੋਂ ਆਏ ਨੇ। ਇਹ ਵੀ ਭਾਰਤੀ ਸੰਸਕ੍ਰਿਤੀ ਦੇ ਕੋਈ ਸ਼ਬਦ ਜਾਂ ਸਾਡੇ ਪੰਜਾਬੀਆਂ ਦੇ ਸ਼ਬਦ ਦਾ ਬਿਲਕੁਲ ਵੀ ਹੈ ਨਹੀਂ। ਜੀ ਸਾਹਿਬਜ਼ਾਦੇ ਬਾਦਸ਼ਾਹਾਂ ਦੇ ਪੁੱਤਰ ਵੀ ਸਾਹਿਬਜ਼ਾਦੇ ਜਾਂ ਸ਼ਹਿਜ਼ਾਦੇ ਕਹਾਉਂਦੇ ਨੇ। ਉਹ ਜੀ ਜੇ ਉਹ ਉਹ ਉਸ ਗੱਲ ਵੱਲ ਨੂੰ ਕੋਈ ਉਂਗਲ ਚੁੱਕ ਲਵੇ ਤੇ ਆਪਣੇ ਕੋਲ ਕੀ ਜਵਾਬ ਹੈ? ਜੀ ਕੋਈ ਜੀ ਜਵਾਬ ਨਹੀਂ। ਸ਼ਹਾਦਤ ਤਾਂ ਇੱਕ ਇੱਕ ਗਵਾਹੀ ਦੇ ਤੌਰ ਤੇ ਲਿਆ ਜਾਂਦਾ, ਤੇ ਜੇ ਕਚਹਿਰੀ ਦੇ ਵਿੱਚ ਵੀ ਆਪਾਂ ਸ਼ਹਾਦਤਾਂ ਦੇਣ ਜਾਂਦੇ ਹਾਂ ਫਿਰ ਸਾਡੇ ਕੋਲ ਕੀ ਜਵਾਬ ਹੋ ਜਾਂਦਾ? ਕੋਈ ਜਵਾਬ ਨਹੀਂ। ਪਰ ਜਿਸ ਨਾਲ ਲਫ਼ਜ਼ਾਂ ਦੇ ਉੱਤੇ ਬਾਲ ਦਿਵਸ ਕਰਕੇ ਇਹਨਾਂ ਨੂੰ ਜਿਹੜਾ ਇਤਰਾਜ਼ ਹੈ ਨਾ, ਤੋ ਗੁਰਪ੍ਰੀਤ ਜੀ ਅਸਲ ਦੇ ਵਿੱਚ ਇਹ ਬਾਲ ਦਿਵਸ ਮਨਾਉਣ ਦੀ ਜਿਹੜੀ ਮੰਗ ਜਿਹੜੀ ਹੈ ਨਾ, ਕਿ ਇਹ ਬਾਲ ਦਿਵਸ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋਣਾ ਚਾਹੀਦਾ, ਇਹ ਸਿੱਖ ਬਿਲਕੁਲ ਪੰਥ ਦੀ ਬੜੀ ਚਿਰਾਂ ਤੋਂ ਚੱਲੀ ਆ ਰਹੀ ਮੰਗ ਆਪਾਂ ਕਹਿ ਸਕਦੇ ਹਾਂ, ਵਿਚਾਰਾਂ ਕਹਿ ਸਕਦੇ ਹਾਂ, ਕਿ ਜਦੋਂ ਲਾਲ ਬਹਾਦਰ ਸ਼ਾਸਤਰੀ ਜੀ ਦੇ ਸੋਰੀ ਜਦੋਂ ਪੰਡਿਤ ਜਵਾਹਰ ਨਹਿਰੂ ਜੀ ਦੇ ਨਾਂ ਦੇ ਉੱਤੇ ਬਾਲ ਦਿਵਸ ਮਨਾਇਆ ਜਾਂਦਾ ਸੀ, ਸਾਡੇ ਸਾਰਿਆਂ ਮਨਾਂ ਦੇ ਵਿੱਚ ਇਹ ਗੱਲ ਆਉਂਦੀ ਸੀ ਪੰਥ ਦੇ ਵਿੱਚ ਕਿ ਅਸਲ ਕੁਰਬਾਨੀ ਤਾਂ ਛੋਟੇ ਸਾਹਿਬਜ਼ਾਦਿਆਂ ਦੀ ਆ, ਤੇ ਬਾਲ ਦਿਵਸ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋਣਾ ਚਾਹੀਦਾ। ਵੇਖੋ ਜੀ ਆਪਾਂ ਉਸ ਬਾਲ ਦਿਵਸ ਨੂੰ ਤਾਂ ਚੇਂਜ ਨਹੀਂ ਕੀਤਾ, ਪਰ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਰਕੇ ਵੀਰ ਬਾਲ ਦਿਵਸ ਨਾਮਕਰਨ ਕਰਕੇ ਆਪਾਂ ਬਾਲ ਦਿਵਸ ਜਿਹੜਾ ਮਨਾਉਣਾ ਸ਼ੁਰੂ ਕਰ ਦਿੱਤਾ। ਇਹ ਵੈਸੇ ਵੀ ਵੀ ਮੰਨਿਆ ਜਾਂਦਾ ਜੀ ਕਿ ਉਸ ਸ਼ਖਸੀਅਤ ਦੇ ਨਾਂ ਤੇ ਚਾਹੀਦਾ ਕੋਈ ਵੀ ਦਿਹਾੜਾ ਜਿਸ ਚੀਜ਼ ਤੋਂ ਪ੍ਰੇਰਣਾ ਮਿਲੇ। ਵੀਰ ਬਾਲਾਂ ਨੂੰ ਬਿਲਕੁਲ ਅਗਰ ਬਿਲਕੁਲ ਬੱਚਿਆਂ ਨੂੰ ਅਗਰ ਕੋਈ ਪ੍ਰੇਰਣਾ ਮਿਲਣੀ ਹੈ ਤਾਂ ਬੱਚਿਆਂ ਲਈ ਪ੍ਰੇਰਣਾ ਦਾ ਬਿਲਕੁਲ ਸਰੋਤ ਬਿਲਕੁਲ ਛੋਟੇ ਸਾਹਿਬਜ਼ਾਦਿਆਂ ਮੈਂ ਤੋਂ ਵੱਡਾ ਨਹੀਂ ਇਸ ਹੋਰ ਕੋਈ ਹੋ ਨਹੀਂ ਸਕਦਾ। ਕੋਈ ਮੈਂ ਇਹਦੇ ਵਿੱਚ ਗੁਰਪ੍ਰੀਤ ਜੀ ਇੱਕ ਗੱਲ ਕਹਿਣੀ ਚਾਹਾਂਗਾ ਕਿ 2018 ਦੇ ਵਿੱਚ ਇੱਕ ਵਾਰ ਦਿੱਲੀ ਦੇ ਵਿੱਚ ਸਮਾਗਮ ਕੀਤਾ ਗਿਆ ਸੀ ਦਿੱਲੀ ਕਮੇਟੀ ਵੱਲੋਂ, ਉੱਥੇ ਜੀ ਸਾਡੇ ਅਕਾਲੀ ਆਗੂ ਵੀ ਪਹੁੰਚੇ ਸੀ, ਦਿੱਲੀ ਕਮੇਟੀ ਵਾਲਿਆਂ ਨੇ ਵੀ, ਉਹਨਾਂ ਨੇ ਆਪ ਖੁਦ ਸਟੇਜ ਤੋਂ ਵੀ ਅਕਾਲੀ ਦਲ ਵੱਲੋਂ ਵੀ ਮੰਗ ਕੀਤੀ ਗਈ ਸੀ ਜੀ ਕਿ ਇਹ ਬਾਲ ਦਿਵਸ ਜਿਹੜਾ ਵਾ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕੀਤਾ ਜਾਵੇ। ਠੀਕ ਹੈ, ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨੇ ਇਹ ਗੱਲ ਦੀ ਬਿਲਕੁਲ ਉਹਨਾਂ ਨੇ ਨਹੀਂ ਕੀਤੀ। ਰਹੀ ਗੱਲ ਗੁਰਪ੍ਰੀਤ ਜੀ, ਬਾਲਾ ਪ੍ਰੀਤਮ ਦੇ ਨਾਂ ਤੇ ਸਾਡੇ ਕੋਲ ਕਈ ਗੁਰਦੁਆਰੇ ਨੇ, ਜੀ ਜਿਵੇਂ ਜੀ ਦਿੱਲੀ ਦੇ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਮ ਤੇ ਗੁਰਦੁਆਰਾ ਬਾਲਾ ਪ੍ਰੀਤਮ ਜੀ ਨੇ, ਗੁਰੂ ਨਾਨਕ ਸਾਹਿਬ ਦੇ ਉੱਤੇ ਜਨਮ ਅਸਥਾਨ ਦੇ ਉੱਤੇ ਵੀ ਗੁਰਦੁਆਰਾ ਬਾਲ ਲੀਲਾ, ਪਟਨਾ ਸਾਹਿਬ ਦੇ ਵਿੱਚ ਵੀ ਬਾਲ ਲੀਲਾ ਨੇ। ਕੀ ਇਹ ਫਿਰ ਆਪਾਂ ਨੂੰ ਇਸੇ ਬਾਲ ਲੀਲਾ ਜਾਂ ਬਾਲਾ ਸਾਹਿਬ ਰੱਖਣ ਤੇ ਸਾਨੂੰ ਇਤਰਾਜ਼ ਕਰ ਲੈਣਾ ਚਾਹੀਦਾ? ਬਿਲਕੁਲ ਵੀ ਨਹੀਂ। ਇਵੇਂ ਹੀ ਛੋਟੇ ਸਾਹਿਬਜ਼ਾਦਿਆਂ ਦੀ ਜੇ ਆਪਾਂ ਗੱਲ ਕਰੀਏ ਨਾ ਕਿ ਬਾਲਾ ਕਹਿਣਾ ਨਹੀਂ ਚਾਹੀਦਾ, ਤੋ ਮੈਂ ਇੱਕ ਕਹਿਣੀ ਚਾਹਾਂਗਾ, ਸਾਡੇ ਕੋਲ ਪ੍ਰਮਾਣਿਤ ਲਿਖਤ ਆ ਭਾਈ ਦੰਨਾ ਸਿੰਘ ਜੀ ਵੱਲੋਂ ਲਿਖੀ ਹੋਈ, ਜਿਹੜੇ ਗਾਥਾ ਗੁਰੂ ਕੇ ਸੁਤਨ ਕਿਤਾਬ ਉਹਨਾਂ ਦੇ ਲਿਖਤ ਦਾ ਨਾਮ, ਉਹਦੇ ਵਿੱਚ ਲਿਖਦੇ ਨੇ ਕਿ ਸਾਹਿਬਜ਼ਾਦਿਆਂ ਪ੍ਰਤੀ ਬਾਲ ਬੁਲਾਏ ਲਏ ਜਬ ਹੀ ਤਬ ਆਨ ਅਦਾਲਤ ਬੀਚ ਬਿਠਾਏ। ਇੱਥੇ ਵੀ ਤਾਂ ਉਹਨਾਂ ਨੇ ਬਾਲ ਸ਼ਬਦ ਦਾ ਹੀ ਸ਼ਬਦ ਹੀ ਵਰਤੋਂ ਕੀਤੀ। ਇਸੇ ਤਰ੍ਹਾਂ ਹੀ ਜੇ ਆਪਾਂ ਗੱਲ ਕਰੀਏ ਨਾ ਜੀ, ਕਈ ਵਾਰ ਗੁਰੂ ਸਾਹਿਬਾਂ ਨਾਲ ਵੀ, ਜਿਵੇਂ ਗੁਰੂ ਨਾਨਕ ਸਾਹਿਬ ਨੂੰ ਖੁਦ ਵੀ ਆਪਣੇ ਆਪ ਨੂੰ ਉਹ ਬਾਲਾ ਕਰਕੇ ਸੰਬੋਧਨ ਕਰਦੇ ਹੋਏ ਗੁਰਬਾਣੀ ਦੇ ਵਿੱਚ ਜ਼ਿਕਰ ਆਉਂਦਾ। ਜਦੋਂ ਸਿੱਧ ਗੋਸ਼ਟ ਦੇ ਵਿੱਚ ਤੁਸੀਂ ਪੜ੍ਹ ਕੇ ਦੇਖੋ, ਜੀ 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 ਸਿੱਧਾਂ ਨਾਲ ਜਦੋਂ ਗੋਸ਼ਟ ਹੁੰਦੀ ਸੀ, ਹਾਂ ਗੁਰੂ ਬਿਲਕੁਲ ਨਾਨਕ ਸਾਹਿਬ ਨੂੰ ਸਿੱਧ ਵੀ ਬਾਲਾ ਕਹਿ ਕੇ ਹੀ ਸੰਬੋਧਨ ਕਰਦੇ ਰਹੇ ਨੇ, ਔਰ ਗੁਰੂ ਸਾਹਿਬ ਖੁਦ ਵੀ ਸਿੱਧਾਂ ਦੀ ਗੋਸ਼ਟ ਦੇ ਵਿੱਚ ਆਪਣੇ ਆਪ ਨੂੰ ਬਾਲਾ ਕਰਕੇ ਹੀ ਉਹਨਾਂ ਨਾਲ ਸੰਬੋਧਨ ਬਿਲਕੁਲ ਜੀ ਹੁੰਦੇ, ਜਿਵੇਂ ਆਪਾਂ ਖਿਆਲਾਂ ਸਾਹਿਬ ਦੂਰ ਕੀ ਜਾਣਾ। ਇੱਕ ਮੈਨੂੰ ਕਵੀ ਜੀ ਦੀਆਂ ਜੀ ਸਤਰਾਂ ਯਾਦ ਆ ਰਹੀਆਂ ਨੇ, ਸਾਡੇ ਪ੍ਰਸਿੱਧ ਰਾਗੀ ਨੇ ਜਿਨ੍ਹਾਂ ਨੇ ਗਾਈਆਂ ਨੇ, ਕਹਿੰਦੇ ਕਹਿਰ ਦੀ ਸਰਦੀ ਹੱਡੀਆਂ ਚੀਰੇ ਬਾਲ ਨਿਆਣੇ ਕੰਬਦੇ ਨੇ। ਕੱਲ ਤੁਸੀਂ ਇਹ ਵੀ ਕਹਿ ਸਕਦੇ ਆ, ਜੀ ਪਹਿਲਾਂ ਜੇ ਤੁਹਾਨੂੰ ਬਾਲ ਦੇ ਉੱਤੇ ਇਤਰਾਜ਼ ਸੀ ਤੇ ਇਹ ਤੁਸੀਂ ਇਹ ਪਹਿਲੇ ਇਹ ਤੇ ਇਤਰਾਜ਼ ਕਰ ਦੇਣਾ ਸੀ, ਗੀਤ ਹੀ ਨਹੀਂ ਗਾਣ ਦੇਣਾ ਸੀਗਾ। ਤੇ ਜਦੋਂ ਅਸੀਂ ਗੱਲ ਕਰਦੇ ਆ, ਨਹੀਂ ਸਾਡੇ ਜਿਹੜੇ ਲੋਕ ਇਸ ਗੱਲ ਕਰਦੇ, ਦੇ ਦਾਵਾ ਵੀ ਕਰਦੇ ਨਾ ਕਿ ਸਾਹਿਬਜ਼ਾਦਿਆਂ ਦੇ ਨਾਂ ਤੇ ਜਿਹੜੇ ਜੀ ਜੀ ਸਾਹਿਬਜ਼ਾਦੇ ਜੀ ਕਹਿਣਾ ਚਾਹੀਦੇ, ਉਹ ਜਦੋਂ ਖੁਦ ਜਜ਼ਬਾਤ ਹੀ ਹੋ ਗਏ ਕਵਿਤਾ ਲਿਖਦੇ ਆ, ਫਿਰ ਉਹੀ ਲਿਖਦੇ ਵੀ ਨਿਆਣੇ ਨਿੱਕੇ ਨਿਆਣੇ ਸੀਗੇ ਜੀ, ਇਹ ਸੀ ਉਹ, ਫਿਰ ਨਿੱਕੇ ਨਿਆਣੇ ਤੁਸੀਂ ਸਾਨੂੰ ਕਹਿੰਦੇ ਕਿਉਂ ਆ? ਸੋ ਇਹ ਬੜੇ ਵੱਡੇ ਸਵਾਲ ਨੇ। ਤੋਂ ਬਿਲਕੁਲ ਆਪਾਂ ਖਿਆਲਾ ਬਿਲਕੁਲ ਸਾਹਿਬ ਬਿਲਕੁਲ ਜਿਹੜੀ ਆ ਮੁੱਖ ਇਸ ਗੱਲ ਤੇ ਆਉਣਾ ਚਾਹੁੰਦੇ ਆ ਕਿ ਬੀਤੇ ਦਿਨ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਖੁਦ ਉੱਥੇ ਜਾ ਕੇ ਭਾਸ਼ਣ ਜਿਹੜਾ ਦਿੱਤਾ,
ਉਹਨਾਂ ਦੇ ਭਾਸ਼ਣ ਦੇ ਵਿੱਚੋਂ ਕੀ ਲੱਗਾ ਕਿ ਜੀ ਵੀਰਬਾਲ ਜੀ ਦਿਵਸ ਨੂੰ ਮਨਾਉਣ ਦੇ ਪਿੱਛੇ ਸਰਕਾਰ ਦੀ ਜਾਂ ਕਹਿ ਸਕਦੇ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਆ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਕੀ ਮਨਚਾ ਰਹੀ ਹੋਗੀ, ਉਹਦੇ ਚ ਕਿਹੋ ਜਿਹਾ ਜਿਹੜੇ ਜਜ਼ਬਾਤ ਨੇ ਉੱਪਰ ਕੇ ਸਾਹਮਣੇ ਆ ਰਹੇ ਸੀ। ਦੇਖੋ ਪ੍ਰਧਾਨ ਮੰਤਰੀ ਜੀ ਜਿਵੇਂ ਉਹਨਾਂ ਨੇ ਕੱਲ ਵੀ ਆਪਣੇ ਭਾਸ਼ਣ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਨੇ ਉਹ ਗੁਰਪ੍ਰੀਤ ਜੀ ਬਿਲਕੁਲ ਹੀ ਸਿੱਖੀ ਸਰੋਕਾਰਾਂ ਨਾਲ ਪਰਨਾਏ ਹੋਏ ਨੇ ਜੀ ਔਰ ਸਿੱਖ ਇਤਿਹਾਸੀ ਪ੍ਰਧਾਨ ਮੰਤਰੀ ਸਾਨੂੰ ਪਹਿਲੀ ਵਾਰ ਮਿਲਿਆ। ਮੈਂ ਇਹ ਕਹਿਣ ਦੇ ਵਿੱਚ ਇੱਕ ਸੰਕੋਚ ਨਹੀਂ ਕਰਾਂਗਾ ਕਿ ਭਾਵੇਂ ਬੇਸ਼ੱਕ ਸਾਡੇ ਕੋਲ ਬਹੁਤ ਵਧੀਆ ਸਿੱਖੀ ਸਰੂਪ ਦੇ ਵਿੱਚ ਪ੍ਰਧਾਨ ਮੰਤਰੀ ਮਿਲਿਆ ਡਾਕਟਰ ਮਨਮੋਹਨ ਸਿੰਘ ਦੇ ਰੂਪ ਦੇ ਵਿੱਚ, ਠੀਕ ਹੈ, ਜੀ ਉਹਨਾਂ ਨੇ ਬਹੁਤ ਕੁਝ ਪੰਜਾਬ ਲਈ ਕੀਤਾ, ਉਹਨਾਂ ਦੀ ਮੈਂ ਸ਼ਲਾਘਾ ਵੀ ਕਰਦਾ, ਪਰ ਉਹ ਵੀ ਉਹ ਕੁਝ ਨਹੀਂ ਕਰ ਸਕੇ ਜੋ ਕੁਝ ਅੱਜ ਦੇ ਤਰੀਕ 'ਚ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰ ਰਹੇ ਸਿੱਖੀ ਦੇ ਨੇ। ਇਤਿਹਾਸ ਵਾਸਤੇ ਜਾਂ ਸਿੱਖੀ ਦੇ ਫਲਸਫੇ ਲਈ ਜੋ ਕੀਤਾ ਜਾਣਾ ਬਣਦਾ ਸੀ, ਇਹ ਕਹਿਣਾ ਚਾਹੁੰਦੇ ਹੋ? ਬਿਲਕੁਲ ਬਿਲਕੁਲ, ਚਲੋ ਠੀਕ ਹੈ, ਕਈ ਤਰ੍ਹਾਂ ਦੀਆਂ ਕਈ ਮਜਬੂਰੀਆਂ ਹੋ ਸਕਦੀਆਂ, ਉਹਨਾਂ ਨੂੰ ਕਈ ਤਰ੍ਹਾਂ ਦੇ ਜੀ ਸਿਆਸੀ ਦਬਾਅ ਵੀ ਹੋ ਸਕਦੇ ਆ, ਪਰ ਜੇ ਜਿਵੇਂ ਮੈਂ ਪਹਿਲਾਂ ਵੀ ਗੱਲ ਕਹੀ ਹੈ ਕਿ ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੇ ਚੰਗੇ ਕੰਮ ਕੀਤੇ ਨੇ ਸਿੱਖਾਂ ਲਈ ਸਾਨੂੰ ਉਹਨਾਂ ਦੀ ਤਾਰੀਫ ਕਰਨੀ ਚਾਹੀਦੀ ਆ। ਔਰ ਮੈਂ ਸਮਝਦਾ ਕਿ ਜਿਵੇਂ ਕੱਲ ਉਹਨਾਂ ਨੇ ਜਿਹੜੀ ਮੁਖਾਰ ਤੋਂ ਜਿਵੇਂ ਗੱਲਾਂ ਕੀਤੀਆਂ ਨੇ, ਉਹਨਾਂ ਨੇ ਸਾਹਿਬਜ਼ਾਦਿਆਂ ਨੇ ਤਾਰੀਫ ਕੀਤੀ ਆ, ਸਿੱਖ ਕੌਮ ਦੀ, ਸਿੱਖ ਯੋਧਿਆਂ ਦੀ, ਗੁਰੂ ਜੀ ਸਾਹਿਬਾਂ ਦੀ, ਜਿਵੇਂ ਉਹਨਾਂ ਨੇ ਕਸੀਦੇ ਪੜ੍ਹੇ ਨੇ, ਕੋਈ ਛੋਟੀ ਜਿਹੀ ਗੱਲ ਨਹੀਂ, ਵਿਸ਼ਵ ਦੇ ਵਿੱਚ ਘਰ ਘਰ ਇਹ ਮੈਸੇਜ ਜਿਹੜਾ ਉਹ ਪਹੁੰਚਦਾ ਕੀਤਾ ਉਹਨਾਂ ਨੇ, ਉਸ ਲਈ ਮੈਂ ਸਮਝਦਾ ਹਾਂ ਕਿ ਇਹ ਬਹੁਤ ਵੱਡੀਆਂ ਪ੍ਰਾਪਤੀਆਂ ਸਾਡੀ ਝੋਲੀ ਵਿੱਚ ਚਲੋ ਸਾਹਿਬ, ਇਹ ਪ੍ਰਧਾਨ ਚ ਮੰਤਰੀ ਜੀ ਦੋ ਨੇ ਗੱਲਾਂ ਪਾਈਆਂ ਨੇ। ਜਿਹੜੀਆਂ ਉੱਭਰ ਕੇ ਸਾਹਮਣੇ ਆਉਣੀਆਂ, ਇੱਕ ਸਵਾਲ ਆਉਂਦਾ ਮੇਰੇ ਜ਼ਿਹਨ ਚ ਤੇ ਕੀ ਇਹ ਜਿਹੜੀ ਮਨਸ਼ਾ ਸੀ ਪ੍ਰਧਾਨ ਮੰਤਰੀ ਜਾਂ ਸੰਬੋਧਨ ਸੀ, ਕੀ ਲੱਗਾ ਕਿ ਉਹਨਾਂ ਨੂੰ ਜਿਹੜਾ ਇਹ ਪਹੁੰਚਾਉਣ ਦਾ ਘਰ ਘਰ ਪਹੁੰਚੇ ਇਹ ਸਾਡਾ ਸੰਦੇਸ਼ ਸਾਹਿਬਜ਼ਾਦਿਆਂ ਦਾ, ਇਹਦੇ ਨਾਲ ਪੋਲੀਟੀਕਲੀ ਮਾਈਲੇਜ ਗੇਨ ਕਰਨਾ ਮੁੱਖ ਉਦੇਸ਼ ਹੋ ਸਕਦਾ, ਸਿੱਖਾਂ ਨੂੰ ਖੁਸ਼ ਕਰਨਾ ਮੁੱਖ ਉਦੇਸ਼ ਹੋ ਸਕਦਾ, ਜਾਂ ਇਹਦਾ ਜਿਹੜਾ ਉਦੇਸ਼ ਹੈ ਅਜਿਹੀ ਜਿਹੀ ਥੋੜੀ ਜਿਹੀ ਗੱਲ ਉਹਨਾਂ ਦੇ ਆਈ ਵੀ ਹੈ, ਕਨਵਰਸ਼ਨ ਦੀ ਗੱਲ ਆਈ ਵੀ ਧਰਮ ਪਰਿਵਰਤਨ ਦੀ ਜਿਹੜੀ ਗੱਲ ਜਿਹੜੀ ਉਹ ਆਈ ਹੈ, ਕੀ ਲੱਗਦਾ ਕਿ ਸਮਾਜਿਕ ਤੌਰ ਤੇ ਕੋਈ ਜਿਹੜਾ ਸੰਦੇਸ਼ ਦੇਣਾ ਚਾਹੁੰਦੇ ਪ੍ਰਧਾਨ ਮੰਤਰੀ ਜੀ, ਜਾਂ ਇਹਦੇ ਨਾਲ ਸਿਆਸੀ ਲਾਹਾ ਜਿਹੜਾ ਲੈਣ ਵੱਲ ਨੂੰ ਵੀ ਰੁਚੀ ਜਿਹੜੀ ਆ ਨਜ਼ਰ ਆ ਰਹੀ ਹੈ? ਮੈਂ ਗੁਰਪ੍ਰੀਤ ਜੀ ਮੈਂ ਇਹ ਨਹੀਂ ਕਹਾਂਗਾ ਕਿ ਇਹਦੇ ਵਿੱਚ ਕੋਈ ਸਿਆਸੀ ਲਾਹਾ ਦੀ ਕੋਈ ਗੱਲ ਨਹੀਂ ਹੁੰਦੀ। ਵੇਖੋ ਪੋਲੀਟੀਕਲ ਬੰਦਾ, ਰਾਜ ਸਰਕਾਰ ਕੋਈ ਵੀ ਕਰੇ ਉਹਦੇ ਪਿੱਛੇ ਰਾਜਸੀ ਮਨੋਰਥ ਜ਼ਰੂਰ ਹੁੰਦੇ ਨੇ, ਪਰ ਇਹ ਜੀ ਰਾਜਸੀ ਮਨੋਰਥ ਵੀ ਚੰਗੇ ਮਨੋਰਥ ਹੋਣ ਤੇ ਸਾਨੂੰ ਉਹ ਜਿਹੜੀ ਆ ਉਸਦੀ ਤਾਰੀਫ ਕਰਨੀ ਬਣਦੀ ਆ। ਜੀ ਜੀ ਸਮਾਜਿਕ ਸਰੋਕਾਰ ਵੀ ਬਹੁਤ ਨੇ ਔਰ ਧਾਰਮਿਕ ਸਰੋਕਾਰ ਵੀ ਬਹੁਤ ਨੇ। ਜੀ ਜਿਵੇਂ ਸਾਡੀ ਗੱਲ, ਸਾਡੇ ਗੁਰੂ ਸਾਹਿਬਾਨਾਂ ਦੀ ਕੁਰਬਾਨੀਆਂ ਦੀ ਗੱਲ, ਜੇ ਸਾਡੇ ਭਾਰਤ ਦੇ ਜਨਤਾ ਦੇ ਵਿੱਚ ਗੱਲ ਜਾਂਦੀ ਆ ਤੇ ਇਹ ਸਾਡੇ ਲਈ ਪ੍ਰਚਾਰ ਪ੍ਰਸਾਰ ਦੀ ਗੱਲ ਆ, ਇਸ ਜੀ ਨੂੰ ਸਾਨੂੰ ਸਵਾਗਤ ਕੀਤਾ ਜਾਣਾ ਚਾਹੀਦਾ। ਜਿਹੜੇ ਆਪਾਂ ਕਈ ਵਾਰ ਇਸ ਗੱਲ ਦਾ ਰੋਸ ਕਰਦੇ ਆ ਕਿ ਸਾਡੀ ਸਿੱਖਾਂ ਦੀ ਗੱਲ ਜਿਹੜੀ ਆ, ਕੁਰਬਾਨੀ ਦੀ ਗੱਲ ਸਾਡੇ ਦੇਸ਼ ਦੇ ਵਿੱਚ ਨਹੀਂ ਜਾ ਰਹੀ, ਦੇਸ਼ ਦੇ ਲੋਕਾਂ ਤੱਕ ਸਾਊਥ ਵਾਲੇ ਪਾਸੇ ਨਹੀਂ ਜਾ ਰਹੀ, ਕੇਵਲ ਕੇਵਲ ਜਿਹੜੇ ਪੰਜਾਬੀ ਬੋਲਣ ਵਾਲੇ, ਪੰਜਾਬੀ ਸਮਝਣ ਵਾਲੇ ਉਹਨਾਂ ਤੱਕ ਹੀ ਸੀਮਿਤ ਹੋ ਕੇ ਰਹਿ ਰਹੀ ਆ। ਜਿਹੜੀਆਂ ਕੁਰਬਾਨੀਆਂ ਅਸੀਂ ਕੀਤੀਆਂ ਨੇ, ਕੌਮ ਨੇ ਕੀਤੀਆਂ, ਇਹ ਪੂਰੇ ਹਿੰਦੁਸਤਾਨ ਵਾਸਤੇ ਕੀਤੀਆਂ ਨੇ, ਮਨੁੱਖਤਾ ਵਾਸਤੇ ਕੀਤੀਆਂ ਨੇ, ਇਸ ਕਰਕੇ ਜੀ ਇਹ ਸਾਰੀ ਗੱਲ ਜਿਹੜੀ ਆ, ਜੋ ਸਾਡੀ ਫਿਲਾਸਫੀ ਆ, ਇਹ ਵਿਸ਼ਵ ਦੇ ਵਿੱਚ ਔਰ ਖਾਸ ਕਰਕੇ ਹਿੰਦੁਸਤਾਨ ਦੇ ਕੋਨੇ ਕੋਨੇ 'ਚ ਗੱਲ ਪੁੱਛਣੀ ਚਾਹੀਦੀ ਆ, ਤੇ ਉਹ ਗੱਲ ਪਹੁੰਚਾਉਣ ਦੀ ਜੇ ਕੋਈ ਕੋਸ਼ਿਸ਼ ਹੋ ਰਹੀ ਆ, ਤਾਂ ਮੈਂ ਸਮਝਦਾ ਇਹ ਬਹੁਤ ਸਵਾਗਤਯੋਗ ਆ। ਖਿਆਲ ਆ ਜੀ, ਇੱਥੇ ਇੱਕ ਜੀ ਚੀਜ਼ ਹੋਰ ਆਉਂਦੀ ਹੈ ਕਿ ਠੀਕ ਹੈ, ਦੇਸ਼ ਭਰ ਦੇ ਵਿੱਚ ਅਸੀਂ ਸਾਰੀਆਂ ਭਾਸ਼ਾਵਾਂ ਦੇ ਲੋਕਾਂ ਤੱਕ ਜਿਹੜੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਖਾਸ ਤੌਰ ਤੇ ਬੱਚਿਆਂ ਦੇ ਵਿੱਚ। ਉਸ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਨੇ ਵੀ ਜ਼ਿਲ੍ਹਾ ਪੱਧਰ ਦੇ ਉੱਤੇ ਤੁਹਾਡੇ ਵਰਗੇ ਬਹੁਤ ਸਾਰੇ ਬੁਲਾਰੇ ਸੀ, ਜਿਹੜੇ ਵਿਦਵਾਨ ਲੋਕ, ਉਹਨਾਂ ਨੂੰ ਬੁਲਾਇਆ ਸੀ। ਜਲੰਧਰ ਵਿੱਚ ਵੀ ਇੱਕ ਪ੍ਰੋਗਰਾਮ ਕੀਤਾ ਗਿਆ ਸੀ, ਕੱਲ ਸ਼ਾਮ ਨੂੰ ਗੁਰਦੀਪ ਸਿੰਘ ਗੋਸ਼ਾ ਜੀ ਆਏ ਸੀ ਲੁਧਿਆਣੇ ਤੋਂ, ਔਰ ਉਹਦੇ ਵਿੱਚ ਜੋ ਦੇਖਣ 'ਚ ਆਇਆ ਕਿ ਪੂਰੀ ਤਰ੍ਹਾਂ ਸਿਰ ਢੱਕ ਕੇ ਸਨਮਾਨ ਦੇ ਨਾਲ ਸਾਰੇ ਜਿਹੜੇ ਉੱਥੇ ਮੌਜੂਦ ਸੀਗੇ, ਔਰ ਸਟੇਜ ਦੇ ਉੱਤੇ ਜਿਹੜੇ ਬੁਲਾਰੇ ਜਾ ਰਹੇ ਸੀ ਉਹ ਵੀ ਜੋੜੇ ਉਤਾਰ ਕੇ ਉੱਥੇ ਜਾ ਰਹੇ ਸੀਗੇ, ਔਰ ਖਾਸ ਤੌਰ ਤੇ ਗੱਲ ਦੇਖਣ 'ਚ ਆਈ ਕਿ ਜੈਕਾਰੇ ਬੜੇ ਜਿਹੜੇ ਲੱਗੇ ਸੀ ਜਦੋਂ ਸਾਹਿਬਜ਼ਾਦਿਆਂ ਦੇ ਨਾਂ ਤੇ ਕੋਈ ਗੱਲ ਜਿਹੜੀ ਕੀਤੀ ਜਾਂਦੀ ਸੀ ਬੁਲਾਰਿਆਂ ਵੱਲੋਂ, ਜੈਕਾਰੇ ਬੜੇ ਛੱਡੇ ਜਾਂਦੇ ਸੀ। ਤੁਹਾਡਾ ਅੰਮ੍ਰਿਤਸਰ ਦੇ ਵਿੱਚ ਜਿਹੜੇ ਆ ਉਹ ਕੌਣ ਕੌਣ ਬੁਲਾਰੇ ਗਏ ਸੀ, ਔਰ ਕਿਸ ਤਰ੍ਹਾਂ ਦਾ ਪ੍ਰਭਾਵ ਅਸੀਂ ਕਹਿ ਸਕਦੇ ਵੀ ਘੱਟੋ ਘੱਟ ਜਿਹੜੇ ਬੀਜੇਪੀ ਨਾਲ ਜੁੜੇ ਹੋਏ ਕਾਰਜਕਰਤਾ ਉਹਨਾਂ ਉੱਤੇ ਕਿਸ ਤਰ੍ਹਾਂ ਦਾ ਪ੍ਰਭਾਵ ਪਿਆ ਇਸ ਪ੍ਰੋਗਰਾਮ? ਗੁਰਪ੍ਰੀਤ ਸਿੰਘ ਜੀ, ਗੱਲ ਇਸ ਤਰ੍ਹਾਂ ਹੈ ਜੀ ਕਿ ਬੀਜੇਪੀ ਵੱਲੋਂ ਜੀ ਇੱਕ ਵਿਸ਼ੇਸ਼ ਤੌਰ ਦੇ ਪ੍ਰੋਗਰਾਮ ਉਲੀਕਿਆ ਗਿਆ ਸੀ 21 ਤਰੀਕ ਤੋਂ ਲੈ ਕੇ ਤੇ ਜੀ 26 ਤਰੀਕ ਤੱਕ,
ਜਾਂ ਜੀ ਤੁਸੀਂ ਇਹਨੂੰ ਆਪਾਂ ਕਹਿ ਸਕਦੇ 28 ਤਰੀਕ ਤੱਕ ਵੀ, ਕਿ ਜੀ ਹਰ ਜ਼ਿਲ੍ਹੇ ਦੇ ਵਿੱਚ ਔਰ ਜ਼ਿਲ੍ਹੇ ਦੇ ਥਰੂ ਹਰ ਮੰਡਲ ਦੇ ਵਿੱਚ ਜਿਹੜੇ ਸ਼ਹੀਦੀ ਸਮਾਗਮ ਕਰਵਾਏ ਜਾਣ, ਔਰ ਮੰਡਲਾਂ ਦੇ ਵਿੱਚ ਅਰਦਾਸ ਸਮਾਗਮ ਹੋਵੇ, ਔਰ ਜ਼ਿਲ੍ਹੇ ਲੈਵਲ ਤੇ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਜਾਵੇ। ਤੋ ਸਾਡੀ ਪੂਰੀ ਕੋਸ਼ਿਸ਼ ਰਹੀ ਆ, ਔਰ ਅਸੀਂ ਮੈਂ ਸਮਝਦਾ ਹਾਂ, ਧੰਨਵਾਦ ਕਰਦਾ ਹਾਂ ਆਪਣੇ ਪ੍ਰਧਾਨ ਸਾਹਿਬ ਦਾ ਵੀ, ਅਸ਼ਵਨੀ ਜੀ ਦਾ ਵੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਇਹ ਪ੍ਰੋਗਰਾਮ ਨੂੰ ਜਿਹੜਾ ਨੇਪਰੇ ਚਾੜਿਆ ਗਿਆ। ਔਰ ਤਕਰੀਬਨ ਤਮਾਮ ਜਿੰਨੇ ਵੀ ਸਾਡੇ ਜ਼ਿਲ੍ਹਾ ਹੈੱਡਕੁਆਰਟਰ ਨੇ ਉੱਥੇ ਜੀ ਸੈਮੀਨਾਰ ਜਿਹੜੇ ਆ ਬੜੇ ਸਫਲਤਾਪੂਰਵਕ ਸੈਮੀਨਾਰ ਜਿਹੜੇ ਉਹ ਕਰਵਾਏ ਗਏ ਨੇ, ਔਰ ਜੀ ਮੰਡਲਾਂ ਦੇ ਵਿੱਚ ਇਹ ਅਰਦਾਸ ਸਮਾਗਮ ਜਿਹੜੇ ਉਹ ਕਰਵਾਏ ਗਏ ਨੇ। ਬੇਸ਼ੱਕ ਇਹਨਾਂ ਸਮਾਗਮਾਂ ਬਾਰੇ ਮੀਡੀਆ ਦੇ ਵਿੱਚ ਬਹੁਤੀ ਚਰਚਾ ਜਿਹੜੀ ਆ ਉਹ ਮੈਂ ਸਮਝਦਾ ਕਿ ਨਹੀਂ ਹੋਈ, ਪਰ ਉਹ ਵੀ ਇਸ ਕਰਕੇ ਕਿ ਆਪਾਂ ਭਾਵਨਾ ਦੇ ਤੌਰ ਨਾਲ ਜਿਵੇਂ ਜਿਵੇਂ ਦੀ ਸਾਡੀ ਭਾਵਨਾ ਉਸ ਮੁਤਾਬਕ ਸਫਲ ਪ੍ਰੋਗਰਾਮ ਨੂੰ ਕਰਨਾ ਹੈ, ਨਾ ਕਿ ਇਹਦਾ ਕੋਈ ਪ੍ਰਚਾਰ ਕਰਕੇ ਲਾਹਾ ਖੱਟਣਾ। ਜੀ ਤੋ ਅੰਮ੍ਰਿਤਸਰ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਕੱਲ੍ਹ ਬਹੁਤ ਵਧੀਆ ਸੈਮੀਨਾਰ ਹੋਇਆ। ਜੀ ਸੈਮੀਨਾਰ ਵੀ ਕਾਹਦਾ ਹੈ ਜੀ, ਇੱਕ ਕਿਸਮ ਨਾਲ ਆਪਾਂ ਕਹਿ ਸਕਦੇ ਹਾਂ ਕਿ ਸਾਹਿਬਜ਼ਾਦਿਆਂ ਦੀ ਕੁਰਬਾਨੀ ਨਾਲ ਭਿੱਜ ਕੇ ਸਾਰੇ ਲੋਕ ਜਾਂਦੇ ਨੇ ਆਉਂਦੇ ਨੇ, ਥਾਂ ਜੀ ਥਾਂ ਜਿੱਥੇ ਵਿੱਚ ਵੀ ਸੈਮੀਨਾਰ ਹੋਏ ਨੇ। ਤੋ ਇਹੋ ਜਿਹਾ ਮੈਨੂੰ ਨਹੀਂ ਲੱਗਦਾ ਕੋਈ ਸੈਮੀਨਾਰ ਹੋਵੇ ਜਿੱਥੇ ਇਹਨਾਂ ਸਾਡੇ ਸਰੋਤਿਆਂ ਦੇ ਜਾਂ ਬੁਲਾਰਿਆਂ ਦੇ ਅੱਖਾਂ ਦੇ ਵਿੱਚੋਂ ਹੰਝੂ ਨਾ ਡਿੱਗੇ ਹੋਣ, ਜੀ ਜੀ ਕਿਉਂਕਿ ਜਿਹੜਾ ਵਿਸ਼ਾ ਹੀ ਇਸ ਤਰ੍ਹਾਂ ਦਾ ਕਿ ਜਿਸ ਵਿਸ਼ੇ ਦੇ ਉੱਤੇ ਤੁਸੀਂ 5 ਮਿੰਟ ਵੀ ਬੋਲੋ ਤੇ ਬਤੋ ਤੁਸੀਂ ਜਿਹੜੀ ਅੱਖਾਂ ਦੇ ਵਿੱਚੋਂ ਨੀਰ ਭਰ ਆਉਂਦਾ, ਬਿਰਹਾ ਜਿਹੜਾ ਆਉਣਾ ਬਹੁਤ ਹੀ ਆਮ ਜੀ ਗੱਲ ਵਰਤਾਰਾ ਹੋ ਜਾਂਦਾ। ਮੈਂ ਸਮਝਦਾ ਹਾਂ ਬਿਲਕੁਲ ਜੀ, ਕਿ ਅਸੀਂ ਜੇ ਚੜ੍ਹਦੀ ਕੋਈ, ਕਲਾ ਦੇ ਜਿੰਨੀ ਮਰਜ਼ੀ ਗੱਲ ਕਰਦੇ ਹਾਂ ਹਾਂ, ਪਰ ਕਿਉਂਕਿ ਸਾਡੇ ਗੁਰੂ ਸਾਹਿਬਾਨ ਦੇ ਉਹ ਜਿਹੜੇ ਆ ਬਾਲ ਸੀਗੇ, ਬੱਚੇ ਸੀਗੇ, ਬੜੀ ਛੋਟੀ ਉਮਰ ਦੇ ਬਾਲ ਸੀਗੇ, ਸਾਡਾ ਸੁਭਾਵਿਕ ਤੌਰ ਤੇ ਜ਼ੁਲਮ ਨੂੰ ਦੇਖਦੇ ਹੋਏ ਔਰ ਉਹਨਾਂ ਦੀ ਬਹਾਦਰੀ ਦੇਖਦੇ ਹੋਏ ਜੀ ਸਾਡੇ ਕਿਤੇ ਅਸੀਂ ਇਮੋਸ਼ਨਲ ਵੀ ਹੋ ਜਾਂਦੇ ਹਾਂ ਜਜ਼ਬਾਤੀ ਤੌਰ ਤੇ। ਮਤਲਬ ਇਹ ਨਹੀਂ ਹੈ ਕਿ ਅਗਰ ਸਾਡੀਆਂ ਅੱਖਾਂ 'ਚ ਹੰਝੂ ਆਉਂਦੇ, ਅੱਖਾਂ ਨਮ ਹੁੰਦੀਆਂ ਤੇ ਅਸੀਂ ਕਮਜ਼ੋਰ ਆ, ਕਮਜ਼ੋਰ ਕਰਕੇ ਨਹੀਂ ਨਾਮ ਆਉਂਦੇ, ਸਾਡੀ ਸ਼ਰਧਾ ਆ ਉਹਨਾਂ ਪ੍ਰਤੀ ਜਿਹੜੀ ਡੁੱਲ ਡੁੱਲ ਪੈਂਦੀ ਸਾਡੇ ਅੰਦਰੋਂ, ਇਹ ਇੱਕ ਬਿਲਕੁਲ ਸੁਭਾਵਿਕ ਆ ਔਰ ਇਹੀ ਬਿਲਕੁਲ ਸ਼ਰਧਾ ਬਿਲਕੁਲ ਦਾ ਸੈਲਾਬ ਹੈ ਜਿਹੜਾ ਸਾਨੂੰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਮਾਜ ਨੂੰ ਵੀ ਮਜ਼ਬੂਤੀ ਦੇਵੇਗਾ। ਔਰ ਜਿਵੇਂ ਤੁਸੀਂ ਗੱਲ ਕੀਤੀ ਸੀ, ਜਿਵੇਂ ਕਨਵਰਸ਼ਨ ਦੀ ਗੱਲ ਪ੍ਰਧਾਨ ਮੰਤਰੀ ਜੀ ਨੇ ਵੀ ਕੀਤੀ ਹੈ, ਉਹਨਾਂ ਦਾ ਸਾਫ਼ ਤੌਰ ਤੇ ਇਸ਼ਾਰਾ ਤਾਂ ਥੱਲੇ ਤੱਕ ਜਿਹੜੀ ਆ ਉਹ ਸਾਰੀ ਜਨਤਾ ਮਹਿਸੂਸ ਕਰਦੀ ਹੈ, ਪਰ ਹੋ ਸਕਦਾ ਪਰਮਾਤਮਾ ਸਮਰਥ ਬਖਸ਼ੇ ਵੀ ਜਿਹੜੇ ਵਿਰੁੱਧ ਦੇ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਨੇ ਸਾਡੇ ਪੰਜਾਬ ਦੇ ਕੁਝ ਕੁ ਚੰਦ ਕੁ ਲੋਕ ਨੇ ਜਿਹੜੇ ਕਿ ਪੋਲੀਟੀਕਲ ਮਨਸਾ ਵੀ ਹੋ ਸਕਦੀ ਜਾਂ ਹੋਰ ਕਾਰਨ ਵਸ ਹੋ ਸਕਦੇ ਆ, ਉਹ ਵੀ ਕਿਤੇ ਨਾ ਕਿਤੇ ਜਿਹੜੀ ਹੈ ਹਕੀਕਤ ਜਿਹੜੀ ਹੈ ਜ਼ਮੀਨੀ ਹਕੀਕਤ ਕਿ ਕਿੱਡੀ ਵੱਡੀ ਚੁਣੌਤੀ ਇਸ ਵਕਤ ਪੰਜਾਬ ਦੇ ਵਿੱਚ ਚੱਲ ਰਹੀ ਹੈ, ਔਰ ਉਹਨਾਂ ਨੂੰ ਮੈਨੂੰ ਲੱਗਦਾ ਸਮਝ ਆ ਜਾਏਗੀ ਦੇਰ ਸਵੇਰ ਕਿ ਭਾਈ ਸਾਨੂੰ ਇਹਦੇ ਵਿੱਚ ਇੱਕ ਦੂਜੇ ਦੇ ਲੱਤਾਂ ਖਿੱਚਣ ਦੀ ਥਾਂ ਤੇ ਇੱਕ ਦੂਜੇ ਦਾ ਸਹਿਯੋਗ ਕਰਨਾ ਚਾਹੀਦਾ। ਔਰ ਜਿਹੜੀ ਬਿਮਾਰੀ ਹੈ ਜਿਹੜੀ ਕਿ ਸਿੱਖਾਂ ਦੇ ਅੰਦਰ ਵੀ ਘਰ ਘਰ ਚੁੱਕੀ ਆ, ਬਹੁਤ ਸਾਰੇ ਪਗੜੀਧਾਰੀ ਵੀ ਜਿਹੜੇ ਕਨਵਰਸ਼ਨ ਜਿਹੜੇ ਆ ਕਰਦੇ ਆ ਕਰਾਉਂਦੇ ਦਿਸ ਰਹੇ ਆ, ਉਹਨਾਂ ਦਾ ਵੀ ਜਿਹੜਾ ਆਪਰੇਸ਼ਨ ਆ ਉਹ ਸਾਡੇ ਅੰਦਰ ਜਿਹੜੇ ਸਾਡੇ ਜਜ਼ਬਾਤ ਨੇ, ਸਾਡਾ ਜਿਹੜਾ ਇਤਿਹਾਸ ਹੈ, ਸਾਡਾ ਜਿਹੜਾ ਪਿਛੋਕੜ ਆ, ਸਾਡਾ ਜਿਹੜਾ ਫਲਸਫੀ ਆ, ਜਿਹੜੀ ਗੁਰਬਾਣੀ ਆ, ਉਹਦੇ ਨਾਲ ਜੁੜਨ ਔਰ ਜੋੜਨ ਦੇ ਵਿੱਚ ਕੋਈ ਵੀ ਵਿਅਕਤੀ ਸਹਾਈ ਹੋਵੇ ਸਾਨੂੰ ਉਹਦੀ ਨਾ ਸਿਰਫ ਸ਼ਲਾਘਾ ਕਰਨੀ ਚਾਹੀਦੀ ਬਾਕੀ ਉਹਦੇ ਨਾਲ ਪੂਰਾ ਸਾਦਾ ਸਾਥ ਜਿਹੜਾ ਉਹ ਦੇਣਾ ਚਾਹੀਦਾ। ਸੋ ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਅਸੀਂ ਫਿਰ ਇਸੇ ਤਰ੍ਹਾਂ ਤੁਹਾਨੂੰ ਤਕਲੀਫ ਦਿੰਦੇ ਰਵਾਂਗੇ ਵੱਖ ਵੱਖ ਵਿਚਾਰ ਚਰਚਾ ਦੇ ਵਿੱਚ। ਉਮੀਦ ਕਰਦੇ ਹਾਂ ਕਿ ਸਾਡੇ ਸਰੋਤਿਆਂ ਨੂੰ ਇਹ ਗੱਲ ਜ਼ਰੂਰ ਸਮਝ ਆ ਗਈ ਹੋਗੀ ਕਿ ਸਾਡੇ ਸਮਾਜ ਵਾਸਤੇ ਇਹਦੀ ਕੀ ਅਹਿਮੀਅਤ ਆ ਔਰ ਇਹ ਕਿੱਡੀ ਵੱਡੀ ਜਿਹੜੀ ਆ ਪ੍ਰਾਪਤੀ ਆ ਭਾਰਤ ਸਰਕਾਰ ਨੇ ਇਸੇ ਇੱਕ ਜਿਹੜਾ ਮਾਸਟਰ ਸਟ੍ਰੋਕ ਹੈ ਉਹਦੇ ਰਾਹੀਂ ਕਰ ਲਈ ਹੈ, ਜਿਹਦੀ ਸ਼ੁਰੂਆਤ ਹੋ ਗਈ ਹੈ ਕ੍ਰਾਂਤੀ ਦੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਕੀ ਨਤੀਜੇ ਨਿਕਲਦੇ ਨੇ ਇਹ ਦੇਖਣਾ ਹਲੇ ਬਾਕੀ ਹੈ। ਇੱਥੇ ਆਪਾਂ ਗੱਲਬਾਤ ਖਤਮ ਕਰਦੇ ਹਾਂ, ਬਹੁਤ ਬਹੁਤ ਧੰਨਵਾਦ।